ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇਹ ਬਣਾਵਾਂਗੇ ਮੈਕਸੀਕਨ ਟੈਕੋਸ। ਜਿਹਦੇ ਲਈ ਆਪਾਂ 1 ਕੌਲੀ ਮੈਦਾ ਲਿਆ, ਹਾਫ ਟੇਬਲ ਸਪੂਨ ਪਾਵਾਂਗੇ ਨਮਕ, हाफ टेबल स्पून पावांगे ਆਪਾਂ बेकिंग पाउडर, दो टेबल स्पून ऑयल। अपन चंगी तरह मिक्स करांगे। फिर आप थोड़ा थोड़ा करके पानी पाना वा, एक बार पानी नहीं पाना नहीं तो पतला हो जाएगा। हुण आप मैदे नूं चंगी तरह गुन्नांगे। ਹੁਣ ਆਪਾਂ ਮੈਦੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ, ਡੋ ਰੈਡੀ ਹੋ ਗਿਆ। ਹੁਣ ਆਪਾਂ ਚੰਗੀ ਤਰ੍ਹਾਂ ਮਸ ਲਾਂਗੇ। ਹੁਣ ਆਪਾਂ 10 ਮਿੰਟ ਲਈ ਰੈਸਟ 'ਤੇ ਰੱਖ ਦਾਂਗੇ ਆਇਲ ਲਾ ਕੇ। ਹੁਣ ਜਗ੍ਹਾ ਆਪਾਂ ਆਲੂ ਦੀ ਸਟਫਿੰਗ ਤਿਆਰ ਕਰ ਲੈਂਦੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾ ਲਿਆ ਕੜਾਹੀ 'ਚ। ਇਹਦੇ 'ਚ ਆਪਾਂ 2 ਓਨੀਅਨ ਪਾਵਾਂਗੇ। ਹੁਣ ਆਪਾਂ ਓਨੀਅਨ ਨੂੰ ਚੰਗੀ ਤਰ੍ਹਾਂ ਭੁੰਨਣਾ ਵਾ, ਜਿੰਨਾ ਚਿਰ ਕਿ ਬਰਾਊਨ ਨਹੀਂ ਹੋ ਜਾਂਦੇ। ਹੁਣ ਆਪਾਂ ਚੰਗੀ ਤਰ੍ਹਾਂ ਬਰਾਊਨ ਕਰਨਾ ਵਾ। ਹੁਣ ਸਾਡੇ ਓਨੀਅਨ ਬਰਾਊਨ ਹੋ ਗਏ ਆ, ਇਹਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ ਬਾਹਰ। ਹੁਣ ਆਪਾਂ ਬਚੇ ਹੋਏ ਤੇਲ 'ਚ 4 ਤੋਂ 5 ਪੀਸ ਰੈੱਡ ਚਿੱਲੀ ਦੇ ਪਾਵਾਂਗੇ। ਇਹਨੂੰ ਆਪਾਂ ਇਸ ਕਰਕੇ ਭੁੰਨਦੇ ਪਏ ਕਿਉਂਕਿ ਇਹ ਮਸਲਣ 'ਚ ਸੌਫਟ ਹੋ ਜਾਏਗੀ। ਇਹਨੂੰ ਆਪਾਂ ਹੁਣ ਬਾਹਰ ਕੱਢ ਲਾਂਗੇ। ਇਹਦੇ 'ਚ ਆਪਾਂ ਹਾਫ ਟੇਬਲ ਸਪੂਨ ਪਾਵਾਂਗੇ ਨਮਕ, ਆਪਾਂ ਚੰਗੀ ਤਰ੍ਹਾਂ ਮਿਕਸ ਲਾਂਗੇ। ਇਹ ਬਿਲਕੁਲ ਮੋਟੀ ਨਹੀਂ ਰਹਿਣੀ ਚਾਹੀਦੀ, ਬਰੀਕ ਹੋਣੀ ਚਾਹੀਦੀ। ਇਸ ਕਰਕੇ ਆਪਾਂ ਚੰਗੀ ਤਰ੍ਹਾਂ ਮਸ ਲਾਂਗੇ। ਦੇਖੋ ਬਰੀਕ ਹੋ ਗਈ ਹੈ। ਹੁਣ ਆਪਾਂ ਓਨੀਅਨ 'ਚ ਐਡ ਕਰ ਲਾਂਗੇ। ਰੈੱਡ ਚਿੱਲੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ 6 ਆਲੂ ਲਏ ਹੋਏ, ਬੋਇਲ ਕੀਤੇ ਹੋਏ ਆਲੂ ਲਏ 6। ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਫੇਰ ਲਾਂਗੇ, ਬਿਲਕੁਲ ਬਰੀਕ ਕਰਨੇ ਆ। ਆਲੂਆਂ 'ਚ ਆਪਾਂ ਓਨੀਅਨ ਮਿਕਸ ਕਰਾਂਗੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਮਿਕਸ ਹੋ ਗਿਆ। ਹੁਣ 'ਚ ਹਾਫ ਟੇਬਲ ਸਪੂਨ ਪਾਵਾਂਗੇ ਨਮਕ, ਹਾਫ ਟੇਬਲ ਸਪੂਨ ਆਮਚੂਰਨ, हाफ टेबल स्पून चाट मसाला, दो टेबल स्पून नींबू का रस। आप धनिया ऐड करेंगे रहा। आप चंगी तरह मिक्स कर लेंगे। आप चंगी तरह मिक्स कर लिया। साडा मैदा रेडी होगा। आप 2-3 मिनट लिए मसल लांगे। वेखो कितना सॉफ्ट हो गया। हम आप ये पेड़े करांगे, छोटे छोटे, ना बहुते बड़े ना बहुते छोटे, ठीक ठीक। हम आप रोटी वांग वेल लांगे। ना पतली पतली रोटी चाहिए, ना बहुती मोटी, ठीक ठीक चाहिए। देखो ना बहुती मोटी ना बहुती पतली, ठीक ठीक आ। हुण आपां इहनूं स्लो फ्लेम ते पकावांगे तवे ते। तुसीं चाहो ते ओवन 'ਚ भी बना सकदे हो, लेकिन आपां देसी स्टाइल ते बनाउण लगे तवे ते। इस करके आपां नूं बिल्कुल ज़्यादा नहीं पकानी हैगी, नॉर्मल जी पकानी है। दोनों साइडां तो आपां नॉर्मल जी पकावांगे, ज़्यादा नहीं पकाउणी, रोटी वांग नहीं पकाउणी हैगी, सिर्फ नॉर्मल जी। हाँ देखो थोड़ी थोड़ी
ਆਪਾਂ ਪਕਾਈਏ, ਬਿਲਕੁਲ ਜ਼ਿਆਦਾ ਨਹੀਂ ਪਕਾਈ ਹੈਗੀ ਇਹਨੂੰ। ਇੱਦਾਂ ਆਪਾਂ ਮਤਲਬ ਕਿ ਨੋਰਮਲ ਜਿਹੀ ਪਕਾਉਣੀ, ਸਲੋ ਫਲੇਮ 'ਤੇ। ਨਾਲ ਕਿੰਨੀ ਇੱਦਾਂ ਹੀ ਆਪਾਂ ਸਾਰੀਆਂ ਪਕਾਵਾਂਗੇ। ਹੁਣ ਆਪਾਂ ਰੈਡੀ ਕਰਾਂਗੇ ਸਟਫਿੰਗ ਇਹਦੀ। ਹੁਣ ਆਪਾਂ ਪਹਿਲਾਂ ਟਮਾਟੋ ਕੈਚਅਪ ਲਾਵਾਂਗੇ ਨੀਚੇ ਚੰਗੀ ਤਰ੍ਹਾਂ। ਹੁਣ ਥੋੜ੍ਹੀ ਜਿਹੀ ਚੀਜ਼ ਪਾਵਾਂਗੇ ਇੱਕ ਸਾਈਡ 'ਤੇ। ਹੁਣ ਇਹਦੇ ਉੱਪਰ ਆਪਾਂ ਨੋਰਮਲ ਸਟਫਿੰਗ ਕਰਾਂਗੇ। ਉੱਪਰ ਫਿਰ ਥੋੜੀ ਜਿਹੀ ਚੀਜ਼ ਪਾਵਾਂਗੇ। ਆਪਾਂ ਇੱਕ ਸਾਈਡ ਤੇ ਪਾਣੀ ਹੈ। ਆਪਾਂ ਚੀਜ਼ ਪਾ ਲਈ ਉੱਪਰ ਇਹਦੇ। ਹੁਣ ਆਪਾਂ ਇਹਨੂੰ ਕਵਰ ਕਰ ਲਾਂਗੇ ਇੱਕ ਸਾਈਡ ਤੋਂ। ਹਾਂ, ਇੱਕ ਤਾਂ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ। ਹੁਣ ਇੱਦਾਂ ਹੀ ਆਪਾਂ ਬਾਕੀ ਵੀ ਸਾਰੀਆਂ ਰੈਡੀ ਕਰਾਂਗੇ। ਆਪਾਂ ਤਵੇ 'ਤੇ ਪਕਾਵਾਂਗੇ ਸਲੋ ਫਲੇਮ 'ਤੇ, ਹਾਈ ਫਲੇਮ 'ਤੇ ਨਹੀਂ ਪਕਾਉਣਾ। ਆਪਾਂ ਸਲੋ ਫਲੇਮ 'ਤੇ ਪਕਾਵਾਂਗੇ ਇਹਨੂੰ। ਬਿਲਕੁਲ ਸਲੋ ਫਲੇਮ 'ਤੇ ਪਕਾਉਣੀ ਹੈ, ਇੰਨੇ ਹਾਈ 'ਤੇ ਨਹੀਂ, ਕਿਉਂਕਿ ਜੇ ਆਪਾਂ ਹਾਈ ਫਲੇਮ 'ਤੇ ਪਕਾਵਾਂਗੇ ਫਿਰ ਸੜ ਜਾਏਗੀ, ਮਤਲਬ ਕੱਚੀ ਰਹੇਗੀ, ਕ੍ਰਿਸਪੀ ਨਹੀਂ ਬਣੇਗੀ। ਇਸ ਕਰਕੇ ਆਪਾਂ ਸਲੋ ਫਲੇਮ 'ਤੇ ਪਕਾਵਾਂਗੇ ਤਾਂ ਕਿ ਕ੍ਰਿਸਪੀ ਬਣੇ, ਵਧੀਆ ਬਣੇ। ਹੁਣ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਹੁਣ ਇਸ ਤਰ੍ਹਾਂ ਆਪਾਂ ਸਾਰੀਆਂ ਤਿਆਰ ਕਰਾਂਗੇ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਕਿੰਨੀ ਕੁਰਕਣੀ ਬਣੀ, ਕਿੰਨੀ ਵਧੀਆ ਬਣੀ, ਕਿੰਨੀ ਕ੍ਰਿਸਪੀ ਜਿਹੀ ਲੱਗਦੀ ਆ। ਬਾਕੀ ਵੀ ਆਪਾਂ ਇਸੇ ਤਰ੍ਹਾਂ ਰੈਡੀ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਏ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਤੁਹਾਨੂੰ ਸਾਡੀ ਨੋਟੀਫਿਕੇਸ਼ਨ ਮਿਲਦੀ ਰਹੇ। ਥੈਂਕ ਯੂ ਗਾਈਜ਼ ਸੋ ਮਚ। ਮਿਲਦੇ ਅਗਲੀ ਵੀਡੀਓ 'ਚ।